ट्रैक्टर ते कौन बैठा है, की नाम है? आ सिद्धू दी हवेली नी दुनिया दा अठमा अजूब है। हैशटैग जरूर यूज करो जस्टिस फॉर सिद्धू मूसेवाला। बहुत कुछ आंदा होए या देखते रहो सरदार जी व्लॉग्स। हाँ जी भाजी, रुड़की तो आप निकल चुके थे, रुड़की का तुम्हें पूरा दसिया सी। आप जा रहे हैं फूस मंडी, उत्थे आणगे जी बापू बलकौर सिंह जी, जिन्हां किसी भी नाम के मुहताज नहीं है, सिद्धू मूसेवाले के पिता जी जॉइन करांगे। तो उत्थे भी आप दौरा करांगे वक् वक् थावां दा फूस मंडी के, उत्थे भी साडियां खालसैड दियां सेवावां जिहड़ियां ने निरंतर चल रही ने। तो सिद्धू मूसेवाला बाई कहिंदा हुंदा सी कि बई मैं उत्थों आया जिथे बस तक नहीं आउंदी सी, बई उहदियां गल्लां सच्चियां सीगियां, तुसीं देख सकदे हो हालत उहदे शहर दे जांदियां राहां दे, कच्चे टिब्बे बने हुए ने बई, आ खेत ने ओह सामने तुहानूं ट्रैक्टर चलदे दिसूगे, तुहानूं दसदे हां पूरा दसांगे घुमावांगे तुहानूं, उत्थे दा वी दौरा करावांगे खालसाइड दीआं की सेवावां उत्थे चल रहीआं ने। पांच पांच छे छे फुट रेता उत्थे आया होया है, ते घट्टो घट्ट 100-150 ट्रैक्टर उत्थे वी अपनी सेवावां दे रहा है। उत्थे चलदे हां, उत्थे बापू होर वी आउणगे, ओह उत्थे अपनी उहनां दीआं सेवावां पहले वी चल रहीआं ने, आपां चल के तुहानूं दसांगे, आओ चलदे हां उत्थे। हाँ जी, किदा की हाल चाल? असं आए हुए हैं मानसे, मानसे जिले के सिद्धू बाई के पिंड है, बट सिद्धू बाई नहीं है, अपना अफसोस इस गल का। इस जगह भी काफ़ी ज़्यादा नुकसान होया, तुहानूं मैं दसूँगा। आप खड़े हाँ फूसा मंडी, इतने भी काफ़ी ज़्यादा ट्रैक्टर चल रहे हैं, हज़ारा की हिसाब नाल हज़ारा की गिनती जो ट्रैक्टर इतने चल रहा है। तो सिद्धू के डैडी भी आए हुए हैं, सिद्धू के डैडी भी ट्रैक्टर लैके गए हैं अमरप्रीत भाई नाल, खालसाइड की पूरी टीम गई है। तो आप दृश्य भी दसांगे, तुहानूं हुण दसदे हां आपां सिद्धू बाई की गड्डी। जिदा सिद्धू भाई फिरदा हुंदा सी PV65 मोहाली, 3 0 पिछे 8 लगता है। तो आप सब दसांगे, आओ चलिए देखते हैं, तुहानूं मिलाउंदे हां। बाई की किन्नी इज्जत होनी, बाई कहिंदा हुंदा सी बच्चा बच्चा करदा है मान जट दे। बाई नहीं हैगा, दुनिया बाई की गड्डी की फोटो खिंचदी आ, इन्नी क्रेज है इस गड्डी की, तुहानूं मैं दस नहीं सकदा। पिंड वालियां दा मूँह नहीं थक रहा सिद्धू सिद्धू बोलदे, अज सिंधु हुंदा नज़ारा कुछ होर होना सी इत्थे दा। आओ गल करते हैं, रात तो सारी अच्छी लगी। अच्छा जी, रात जलंधर तो आगे पहला तो लगे रहे 2 बजे तक, फिर मौके दे मान के वो कहंदे हुण सानू पुआ दो। आ बाई बिल्ला घूमण, बाई सिद्धू का नाल हुंदा सीगा, बाई कहंदा मैं 8वीं पास सीगा, मेरी की मजाल सीगी, मैनू दा सिद्धू ने बनाया। बाई कहंदा इत्थे इन्ना नुकसान सीगा, एडा 5-5, 6-6 फुट रेता आया होया सीगा, अगर अज सिद्धू जींदा हुंदा सिद्धू ने इत्थे पक्का डेरा ही ला लेना सीगा, ते इहनू 4-5 दिनां दे विच हट के परे मारना सीगा, एडा जोर सीगा जट दे विच, ते जट ने 9-11 इत्थे ही घुमाना सीगा। किसी बंदे की कमी किन्नी खलदी है उहदे जाण तों बाद पता लगता। तो बाई ये गल्लां कर रहे ने सिद्धू दे बापू नाल, ते दस रहे ने बापू बलकौर जी नूं पानी का किन्ना नुकसान सीगा। तुसीं देख सकते हो सिद्धू दे लई किन्ना प्यार सीगा पिंड वालियां दे विच, इह देख लो वख वख थां तों आवाज़ आ रही है सिद्धू दी, इह प्यार खट्टिया बाई ने यार। रब भी किसानां ते किन्नी मार करदा, पहले इन्होंने पिंडां चों पानी बाहर नूं कढ़िया, पानी घल्लण दे बाद रेता 5-5, 6-6 फुट सीगा, हुण उहनूं लगे होए ने। ये काम किदा? काम सरकारां दा, तुसीं देख सकते हो ये हालत ने, इत्थे दे हाल माड़े ने, ते हर बंदा अपनी ड्यूटी जिहड़ी है वो निभा रहा है सोहणे ढंग नाल। ਤਾਂ ਹੁਣ ਬਾਪੂ ਜੀ ਬੈਠਾਂਗੇ ਟਰੈਕਟਰ ਦੇ, ਬਿੱਲੇ ਬਾਈ ਤੇ ਅਮਰਪ੍ਰੀਤ ਬਾਈ ਹੋਰਾਂ ਨਾਲ, ਤੇ ਕਰਾਂਗੇ ਪੂਰਾ ਦੌਰਾ ਫੂਸ ਮੰਡੀ ਦਾ, ਦੇਖਾਂਗੇ ਕਿੰਨਾ ਕੁ ਕੰਮ ਹਜਾਰ ਰਹਿ ਗਿਆ ਹੈ, ਪੂਰਾ ਜਿਹੜਾ ਜਾਇਜ਼ਾ ਲਵਾਂਗੇ, ਤੇ ਇੱਥੇ ਕੀ ਕੀ ਆਪਾਂ ਸਹਾਇਤਾ ਕਰ ਸਕਦੇ ਹਾਂ ਉਹ ਦੱਸਾਂਗੇ। ਇਹ ਡਾਰ ਜਿਹੜੀ ਹੈ ਟਰੈਕਟਰਾਂ ਦੀ, ਇਦਾਂ ਹੀ ਆਉਂਦੀ ਹੈ ਜਾਂਦੀ ਹੈ, ਰੇਤਾ ਚੱਕਦੀ ਹੈ ਤੇ ਵੱਖ ਵੱਖ ਥਾਵਾਂ 'ਤੇ ਛੱਡਦੀ ਹੈ, ਇਹਨੂੰ ਤਕਰੀਬਨ ਜਿਹੜਾ ਹੈ ਪੱਧਰੀ ਕਰ ਦਿੱਤਾ ਗਿਆ ਹੋਇਆ। शाम का टाइम है, ट्रैक्टर इतों वापस आ रहे हैं, रेता चक के, रेता काफ़ी ज़्यादा आया हुआ पानी के नाल, नुकसान भी पिंडा का काफ़ी होया। सिद्धू की गल याद आती है कि जिते बस तक नहीं आती, अच्छे देख सकते हो
ਉਸ ਪਿੰਡ ਵਿੱਚ ਖੜੇ ਹਾਂ ਸੂਸਾ ਮੰਡੀ ਜਗ੍ਹਾ ਦਾ ਨਾਮ ਹੈ ਤੁਸੀਂ ਦੇਖ ਸਕਦੇ ਹੋ ਟਰੈਕਟਰ ਲੱਗੇ ਹੋਏ ਨੇ ਕੰਮ ਚੱਲ ਰਿਹਾ ਤੁਸੀਂ ਇਹ ਨਜ਼ਾਰਾ ਦੇਖ ਸਕਦੇ ਹੋ ਅੱਜ ਅਗਰ ਬਾਈ ਹੁੰਦਾ ਬਾਈ ਨੇ ਮੁਰਲੀ ਲਾਈਨ ਵਿੱਚ ਤੁਹਾਨੂੰ ਲੱਭਣਾ ਸੀ ਸਭ ਤੋਂ ਅੱਗੇ ਸਿੱਧੂ ਦੇ ਡੈਡੀ ਗਏ ਹੋਏ ਨੇ ਤੇ ਆਪਾਂ ਚੱਲਦੇ ਹਾਂ ਬਾਈ ਆਪਾਂ ਸਿੱਧੂ ਦੇ ਪਿੰਡਾਂ ਦੇ ਵਿੱਚ ਮਾਨਸਾ ਦੇ ਵਿੱਚ ਪਹੁੰਚੇ ਹਾਂ ਔਰ ਇਹਨੂੰ ਮੈਂ ਮਾਨਸਾ ਨਹੀਂ ਕਹੂੰਗਾ ਸਿੱਧੂ ਮੂਸੇ ਵਾਲੇ ਦਾ ਪਿੰਡ ਕਹੂੰਗਾ ਬਾਈ ਪਿੰਡ ਦੇ ਲੋਕੀ ਬਹੁਤ ਚੰਗੇ ਨੇ ਬਾਈ ਇਹ ਦੇਖ ਲਓ ਬਾਈ ਬਾਈ ਪੁੱਛ ਰਹੇ ਚਾਹ ਪੀਣੀ ਨਹੀਂ ਬਾਈ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਬਾਈ ਬਹੁਤ ਬਹੁਤ ਸ਼ੁਕਰੀਆ ਬਾਈ ਲੋਕ ਬੜੇ ਸਿੱਧੇ ਨੇ ਸਿੱਧੜੇ ਨੇ ਬਾਈ ਜਿੱਦਾਂ ਉਹ ਸੀ ਨਾ ਸਿੱਧੀਆਂ ਗੱਲਾਂ ਕਰਦਾ ਸੀ ਲੋਕ ਵੀ ਇਦਾਂ ਦੇ ਨੇ ਬਸ ਦੁੱਖ ਇਸ ਗੱਲ ਦਾ ਤੁਸੀਂ ਇੱਕ ਸੋਚ ਮਾਰੀ ਆ ਸੋਚ ਸੀਗੀ ਬਾਈ ਦੀ ਅਗਰ ਬਾਈ ਹੁੰਦਾ ਸ਼ਾਇਦ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਬਾਈ ਟਰੈਕਟਰਾਂ ਰਾਹੀਂ ਸਾਨੂੰ ਇੱਥੇ ਲੱਭਣਾ ਸੀਗਾ ਦੁਖੀ ਰਹੇਗਾ ਸਾਰੀ ਜ਼ਿੰਦਗੀ ਜਿਉਂਦਿਆਂ ਨੂੰ ਮਿਲਣਾ ਸੀਗਾ ਬਟ ਕਹਿ ਨਹੀਂ ਸਕਦੇ ਹੁਣ ਇਹਨਾਂ ਸਰਕਾਰਾਂ ਨੂੰ ਚਲੋ ਲੇਕਿਨ ਬਾਪੂ ਨੇ ਕੋਈ ਕਸਰ ਨਹੀਂ ਛੱਡੀ ਬਾਪੂ ਆਇਆ ਹੋਇਆ ਬਾਪੂ ਜੀ ਬਿਲਕੁਲ ਘੁੰਮ ਰਹੇ ਨੇ ਭਾਜੀ ਨਾਲ ਥਾਵਾਂ ਅੱਜ ਵੱਖ ਵੱਖ ਥਾਵਾਂ ਦੇ ਆਪ ਟਰੈਕਟਰ ਲੈ ਕੇ ਗਏ ਨੇ ਤੁਹਾਨੂੰ ਉਹ ਵੀ ਦੱਸਿਆ ਆਪਾਂ ਅਤੇ ਚੱਲਦੇ ਹਾਂ ਤੁਹਾਨੂੰ ਅੱਗੇ ਦੱਸਦੇ ਹਾਂ ਸਾਰਾ ਵਿਊ ਬਹੁਤ ਸੋਹਣਾ ਪਿੰਡ ਹੈ ਮਾਨਸਾ ਸੂਸਾ ਮੰਡੀ ਦੇ ਵਿੱਚ ਆਪਾਂ ਖੜ੍ਹੇ ਹਾਂ ਇਸ ਟਾਈਮ ਚੱਲ ਰਹੇ ਹਾਂ ਬੇਸਿਕਲੀ ਮੌਸਮ ਵੀ ਠੰਡਾ ਬਾਕੀ ਸਿੱਧੂ ਇੱਕ ਗੱਲ ਸਹੀ ਕਹਿੰਦਾ ਸੀ ਬਾਈ ਇਸ ਜਗ੍ਹਾ ਬੱਸ ਨਹੀਂ ਆਉਂਦੀ ਉਹਨੇ ਨਾਂ ਬਣਾਇਆ ਸੀਗਾ ਸ਼ਹਿਰ ਦਾ ਇਹਨੂੰ ਮਾਨਸੇ ਦੇ ਨਾਂ ਤੋਂ ਨਹੀਂ ਮੂਸੇ ਵਾਲੇ ਦੇ ਪਿੰਡ ਦੇ ਨਾਮ ਤੋਂ ਅਤੇ ਅੱਜ ਉਹਦਾ ਬਣਾਇਆ ਹੋਇਆ ਟਰੈਕਟਰ ਇੱਕ ਬ੍ਰਾਂਡ ਹੈ ਟਰੈਕਟਰ ਨੂੰ ਬ੍ਰਾਂਡ ਦੀ ਲੋੜ ਨਹੀਂ ਟਰੈਕਟਰ ਨੂੰ ਮੂਸੇ ਵਾਲੇ ਨੇ 100 ਸਾਲ ਤੱਕ ਬ੍ਰਾਂਡ ਦਿੱਤਾ ਉਹਦਾ ਨਾਮ ਹੀ ਕਾਫੀ ਹੈ ਟਰੈਕਟਰ ਨੂੰ ਚਲਾਉਣ ਲਈ ਇਹ ਜੱਟ ਦੀ ਪਛਾਣ ਸੀਗੀ ਪੱਗੜੀ ਦੀ ਗੱਲ ਕਰਦਾ ਸੀਗਾ ਪੱਗ ਉਹ ਕਿੱਥੇ ਤੱਕ ਲੈ ਕੇ ਗਿਆ ਤੁਹਾਨੂੰ ਵੀ ਪਤਾ ਸਾਨੂੰ ਵੀ ਪਤਾ ਰਹਿੰਦੀ ਦੁਨੀਆ ਤੱਕ ਰਹੂਗਾ 100 ਸਾਲ ਤੱਕ ਰਹੂਗਾ ਘੱਟੋ ਘੱਟ ਇਹ ਜ਼ੋਰ ਸੀਗਾ ਜੱਟ ਦਾ ਅੱਜ ਹੁੰਦਾ 9-11 ਪਿੰਡਾਂ ਵਿੱਚ ਹੋਣਾ ਸੀਗਾ ਇੱਥੇ ਪਿੰਡ ਵਾਲਿਆਂ ਦਾ ਕੋਈ ਮੁਕਾਬਲਾ ਨਹੀਂ ਪਿੰਡ ਵਾਲਿਆਂ ਨੇ ਆਪਣੇ ਦਮ 'ਤੇ ਦੇਖੋ ਆਪਣੀਆਂ ਟਰਾਲੀਆਂ ਲਾਈਆਂ ਨੇ ਕੋਈ ਕਿਰਾਇਆ ਨਹੀਂ ਕੋਈ ਕੁਛ ਨਹੀਂ ਆਪਣਾ ਤੇਲ ਦਾ ਖਰਚਾ ਕਰ ਰਹੇ ਨੇ ਦਿਲੋਂ ਸਲੂਟ ਆ ਬਾਈ ਇਹਨਾਂ ਨੂੰ ਇਹ ਤੁਸੀਂ ਦੇਖ ਸਕਦੇ ਹੋ ਬਾਈ ਸਾਹਮਣੇ ਇਹ ਦੇਖ ਲਓ ਸਿੱਧੂ ਵੀ ਇੱਦਾਂ ਹੀ ਨਚਾਉਂਦਾ ਸੀਗਾ ਟਰੈਕਟਰ ਟਰੈਕਟਰ ਦੇ ਘੋੜੀਏ 'ਚ ਕੋਈ ਫਰਕ ਨਹੀਂ ਹੈਗਾ ਬਾਈ ਤੁਸੀਂ ਦੇਖ ਸਕਦੇ ਹੋ ਉੱਥੇ ਕਾਫੀ ਜ਼ਿਆਦਾ ਰੇਤਾ ਆਇਆ ਹੋਇਆ ਪਾਣੀ ਨਾਲ ਇਹਨੂੰ ਪੱਧਰੀ ਕਰ ਰਹੇ ਨੇ ਬਿਲਕੁਲ ਇਹ ਦੇਖ ਸਕਦੇ ਹੋ ਤੁਸੀਂ ਬਾਈ ਦੇ ਪਿੰਡ ਦੇ ਨੇ ਸਾਰੇ ਬਾਈ ਇਹ ਸਿੱਧੂ ਦੇ ਡੈਡੀ ਖੜੇ ਨੇ ਮੀਡੀਆ ਨੂੰ ਬੋਲ ਰਹੇ ਨੇ ਸਰਪੰਚ ਸਾਹਿਬ ਵੀ ਗੱਲ ਕਰ ਰਹੇ ਨੇ ਸਰਪੰਚ ਸਾਹਿਬ ਨਾਲ ਕਰਦੇ ਆ ਫਿਰ ਬਾਈ ਜੀ ਨਾਲ ਕਰਾਂਗੇ ਸੋ ਜਿਵੇਂ ਵੀਰ ਜੀ ਉਹਨਾਂ ਨੇ ਦੱਸਿਆ ਬਾਪੂ ਜੀ ਨੇ ਦੱਸਿਆ ਕਿ ਕਿੰਨੇ ਦਿਨਾਂ ਤੋਂ ਇੱਥੇ ਜਿਹੜੇ ਹੜਾਂ ਦੀ ਮਾਰ ਕਰਕੇ ਸੇਵਾਵਾਂ ਚੱਲ ਰਹੀਆਂ ਨੇ ਸੋ ਆਹ ਵੀਰ ਹਰੀ ਖੜ੍ਹੇ ਨੇ ਲਾਡੀ ਬਾਈ ਹਰੀ ਖੜ੍ਹੇ ਨੇ ਸੋ ਪਹਿਲੇ ਦਿਨ ਤੋਂ ਇਹਨਾਂ ਨੇ ਮੋਰਚਾ ਇੱਥੇ ਸਾਂਭਿਆ ਔਰ ਜਿੱਥੇ ਰੈਸਕਿਊ ਓਪਰੇਸ਼ਨ ਕੀਤਾ ਇਸੇ ਪਿੰਡਾਂ ਦੇ ਵਿੱਚੋਂ ਕਿਸ਼ਤੀਆਂ 'ਚ ਬੈਠ ਕੇ ਆ ਵੀਰਾਂ ਨੇ ਲੋਕਾਂ ਦੀਆਂ ਜਾਨਾਂ ਬਚਾਈਆਂ ਵੰਨਾਂ ਦੇ ਵਿਚਕਾਰ ਜੋ ਸਮਾਨ ਦੀ ਲੋੜ ਸੀ ਉਹ ਪਹੁੰਚਾਇਆ ਔਰ ਅੱਜ ਜੋ ਇੱਥੇ ਟਰੈਕਟਰ ਟਰਾਲੀਆਂ ਲੈ ਕੇ ਇੱਕ ਮੈਂ ਕਹਾਂਗਾ ਕਿ ਕਾਰ ਸੇਵਾ ਦੇ ਰੂਪ ਦੇ ਵਿਚਕਾਰ ਜੋ ਸੇਵਾ ਚੱਲ ਰਹੀ ਹੈ ਜਿੱਥੇ ਕਿ ਆਪਣੇ ਇੰਡੀਵਿਜੁਅਲ ਲੈਵਲ 'ਤੇ ਲੋਕ ਘਰਾਂ 'ਚੋਂ ਉੱਠ ਕੇ ਆਪਣੇ ਸੰਦ ਲੈ ਕੇ ਇੱਥੇ ਪਹੁੰਚੇ ਨੇ ਉੱਥੇ ਇੱਕ ਹੌਸਲੇ ਦੇ ਵਜੋਂ ਔਰ ਸਪੋਰਟ ਦੇ ਵਜੋਂ ਖਾਲਸਾ ਏਡ ਨੇ ਜਿਹੜਾ ਜਿੰਮਾ ਚੱਕਿਆ ਕਿ ਜਿੰਨਾ ਵੀ ਤੇਲ ਇੱਥੇ ਲੱਗੂਗਾ ਜਿੰਨਾ ਵੀ ਟਰੈਕਟਰ ਟਰਾਲੀਆਂ ਜੇ ਸੀ ਬੀ 'ਚ ਤੇਲ ਲੱਗੇਗਾ ਉਹ ਅਸੀਂ ਆਪਣਾ ਸਹਿਯੋਗ ਦੇ ਰਹੇ ਹਾਂ ਸੋ ਪਹਿਲੇ ਦਿਨ ਤੋਂ ਵੀਰ ਵਾਰੀ ਹੁਣ ਤੱਕ ਤਕਰੀਬਨ ਹਜ਼ਾਰਾਂ ਲੀਟਰਾਂ ਦੇ ਵਿੱਚ ਘਰ ਤੇਲ ਇੱਥੇ ਪਹੁੰਚਾ ਚੁੱਕੇ ਨੇ ਔਰ ਇਹ ਸੇਵਾ ਨਿਰੰਤਰ ਜਾਰੀ ਹੈ ਇਹ ਨਹੀਂ ਕਿ ਅੱਜ ਇਹ ਸੇਵਾ ਸਮਾਪਤ ਹੈ
बापू जी होरी पहुंचे ने। सो एक असी अपनी सपोर्ट शो करन दे लई कि जिहड़े जमीनी पद्धर दे सेवादार लगे ने, कोई मोगे हो, कोई जलंधर हो, कोई कितों कितों दूरों ट्रैक्टर ट्रालियां लैके आए ने, साडा फर्ज बनता कि असी अपनी हर एक बनती सपोर्ट, जिवें आप फूस मंडी च खड़े हाँ, सो हुण रुड़की पिंड हो गया, उत्थे 10,000 लीटर जिहड़ा तेल है वो खालसा एड दे वल्लों प्रोवाइड किया जा रहा। सो इसी तरह आपां इह मिलजुल के जिहड़ा इह मोर्चा है इह फतेह करना है, क्योंकि इह कल्ले इक बंदे दा कम नहीं गा। सो इह पूरा एक टीम वर्क बन के, चाहे किसी कोले संद है, किसी कोले ड्राइवरी कर सकदा है, कोई अपना आ के इत्थे पानी पिला सकदा है, सो मिलजुल के असीं मोर्चा फतेह करिए। सो सारी संगत दा मैं धन्नवाद करदा, और खास तौर पर जिहड़े जमीनी पद्धर ते लगे ने, खास तौर पर बापू जी समां कढ के अपना इत्थे पहुंचे ने, सो सारिआं दा बहुत बहुत धन्नवाद। वाहिगुरू जी का खालसा, वाहिगुरू जी की फतेह। ਬਾਈ ਜੀ ਇਹਦੀ ਥੋੜ੍ਹੀ ਗੱਲ ਕਰ ਲਈਏ ਬਾਈ ਜੀ, ਇਹ ਲਿਖਿਆ ਜਸਟਿਸ ਫਾਰ ਸਿੱਧੂ ਮੂਸੇਵਾਲਾ। ਬਾਈ ਜੀ ਜਸਟਿਸ ਫਾਰ ਸਿੱਧੂ ਮੂਸੇਵਾਲੇ ਲਈ ਆਪਾਂ ਖੜ੍ਹੇ ਹਾਂ, ਹਮੇਸ਼ਾ ਲਾਸਟ ਸਾਹ ਤੱਕ ਖੜ੍ਹੇ ਰਹਾਂਗੇ। ਜਸਟਿਸ ਹੋਣਾ ਚਾਹੀਦਾ ਬਾਈ, ਬਹੁਤ ਗਲਤ ਹੋਇਆ, ਗੱਲ ਪੰਜਾਬ ਦੀ ਸੀਗੀ, ਗੱਲ ਦੁਨੀਆ ਦੇ ਵਿੱਚ ਪੱਗ ਦੀ ਸੀਗੀ, ਇੱਕ ਮੈਸੇਜ ਜਾਂਦਾ ਸੀਗਾ ਬਾਈ, ਉਸ ਚੀਜ਼ ਨੂੰ ਰੋਕਤਾ। ਜਸਟਿਸ ਤਾਂ ਅਸੀਂ ਮੰਗਾਂਗੇ ਬਾਈ, ਹੈਸ਼ਟੈਗ ਜ਼ਰੂਰ ਪਾਇਆ ਕਰੋ ਜਸਟਿਸ ਫਾਰ ਸਿੱਧੂ ਮੂਸੇਵਾਲਾ। यही प्यार सिद्धू कौर जिहड़ा तुसी लोकां ने उन्हूं दित्ता सीगा, बापू होरों नाल भी तुसी बहुत प्यार करते हो, तुसी देख सकते हो। हुण जा रहे हां असी वापस, उत्थे चलदे हां, बिल्ले बाई ने अपनी फोटो लाई है, बिल्ले बाई दा ट्रैक्टर है सिद्धू मूसेवाले नाल। ट्रैक्टर ते कौन बैठा है, ट्रैक्टर ते कौन बैठा है, की नाम है? सिद्धू मूसेवाले डैडी बैठे। ठीक है ठीक है। आ शाम का वेला तुसी देख सकते हो, झोटे का जोर देख सकते हो। आओ आप इन्हें चो किसी बाई नाल गल करिए, बच्चे के कहण दे बापू ट्रैक्टर लैके आया होया। वाहेगुरू जी का खालसा, वाहेगुरू जी की फतेह। साडा मोगा पिंड है बई, मुक्तसर साडा जिला है, ठीक है। तो बड़ा मार हेठां आ सारा एरिया आया सीगा, दूरगढ़ एरिया, तो इत्थे हुण काम चलिया सी किरायां दा, सानू जिवें पता लग्या ते असी ਵੀਡੀਓ ਦੇਖ ਕੇ ਵੀ ਉਵੇਂ ਹੀ ਫਿਰ ਅਸੀਂ ਆਏ। ਆ ਬੱਚਾ ਮੈਂ ਜਿੱਦ ਕਰਨ ਲੱਗ ਗਿਆ, ਆਹਦਾ ਵੀ ਬਾਬਾ ਜਲਦੀ ਜਾਣਾ, ਮੈਂ ਵੀ ਜਾਣੇ ਜਾਣਾ ਕੋਈ ਗੱਲ ਨਹੀਂ, ਸਾਰਾ ਉਹਦਾ ਖੇਤ ਦਾ ਕੰਮ ਛੱਡ ਕੇ ਇੱਥੇ ਵੀ ਇਹਨਾਂ ਦੀ ਮਦਦ ਕਰਨ ਵਾਸਤੇ ਵੀ ਜ਼ਰੂਰ ਆਏ, ਵੀ ਇਹਨਾਂ ਦੀ ਮਦਦ ਪਹਿਲ ਆਧਾਰ 'ਤੇ ਕਰੇ। ਮਤਲਬ ਕੀ ਰੀਜ਼ਨ ਸੀਗਾ ਇੱਥੇ ਦੇ, ਹੋਰ ਵੀ ਬੜੇ ਟਰੈਕਟਰ ਨੇ, ਤੁਸੀਂ ਆਪਣਾ ਟਰੈਕਟਰ ਵੀ ਜੋਦਾ ਕਹਿ? ਬਸ ਐਂ ਵੀ ਦਿਲ ਦੀ ਤਮੰਨਾ ਸੀਗੀ ਵੀ ਆਪਦੇ ਟਰੈਕਟਰ ਲੈ ਕੇ ਚੱਲੀਏ, ਫਿਰ ਆਪਾਂ ਸੇਵਾ ਕਰਕੇ। ਵਾਹਿਗੁਰੂ ਨੇ ਆਪਾਂ ਨੂੰ ਸੰਦੇ ਬਖਸ਼ੇ ਆ, ਆਪਾਂ ਦੋ ਟਰੈਕਟਰ ਆ ਦੋਨੇ ਹੀ ਲੈ ਕੇ ਆਏ ਹਾਂ, ਇੱਕ ਉਸ ਰਾਜ ਉੱਧਰ ਚੱਲੀ ਜਾਂਦਾ, ਆਹਨੂੰ ਤਾਂ ਹਜੇ ਹਫ਼ਤਾ ਹੀ ਹੋਇਆ ਨਵੇਂ ਲਏ ਨੂੰ, ਅਤੇ ਇਹ ਹਜੇ ਰੋਕ ਕੇ ਲੈਣਾ ਸੀਗਾ ਬੇਟਾ ਦਾ, ਬਈ ਪਾਪਾ ਵੀ ਹੁਣੇ ਲੱਗੇ, ਹੁਣ ਉੱਥੇ ਸੇਵਾ ਚੱਲਦੀ ਹੈ, ਵੀ 2 ਮਹੀਨੇ ਪਹਿਲਾਂ ਹੀ ਆਪਾਂ ਲੱਗੇ ਵੀ ਉੱਥੇ ਸੇਵਾ ਕਰਨ ਜਾਣੀ। ਜਿਹੜੀ ਤੁਹਾਡੇ ਹਿਸਾਬ ਨਾਲ ਕਿੱਦਾਂ ਦੇ ਆ ਜੀ, ਉਹਨੂੰ ਕਿੱਦਾਂ ਲੱਗੇ? ਬਾਈ ਜੀ ਪਹਿਲਾਂ ਤਾਂ ਹਾਲਾਤ ਬਹੁਤ ਮੰਦੇ ਸੀ, ਬਹੁਤ ਹੀ ਜ਼ਿਆਦੇ ਇੱਥੇ ਮਿੱਟੀ ਵੀ ਉਹ ਟੋਆ ਸੀ, ਬਹੁਤ ਡੂੰਘਾ ਸੀ, ਇੱਥੇ ਰੇਤ ਚੜ੍ਹੀ ਸੀ 4-4, 5-5 ਫੁੱਟ, ਪਰ ਹੁਣ ਲੋਕਾਂ ਨੇ ਸਹਿਯੋਗ ਬਹੁਤ ਕੀਤਾ, ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਹੈ, ਅਤੇ ਹੁਣ ਤਾਂ ਬਈ ਹੌਸਲੇ ਨਾਲ ਹੀ ਲੈ ਕੇ ਕੰਮ ਕਰਦੇ। ਇਹ ਜਿਹੜੇ ਮਤਲਬ ਆਪਣੇ ਪੰਜਾਬ ਦੇ ਹੋਰ ਥਾਂ ਦੇ ਵੀ ਤੁਸੀਂ ਦੇਖਿਆ ਤਾਂ ਕਦੇ ਕਿਸੇ ਦੀ ਮਦਦ ਕਰਦੇ ਆ? ਪੰਜਾਬੀ ਜਿੱਥੇ ਵੀ ਹੈਗਾ ਤਕਰੀਬਨ ਹਰ ਇੱਕ ਜਗ੍ਹਾ ਮਦਦ ਕਰਦੀ, ਹੁਣ ਤਾਂ ਪੰਜਾਬ 'ਤੇ ਆ ਨਾ, ਅਤੇ ਬਾਹਰਲੇ ਸੂਬਿਆਂ 'ਚ ਵੀ ਬਈ ਯਾਰ ਕਿਤੇ ਹੋਰ ਵੀ ਹੋਵੇ, ਕਿਤੇ ਬਾਹਰਲੀ ਕੰਟਰੀ ਹੋਵੇ, ਪੰਜਾਬੀ ਉੱਥੇ ਹੀ ਸਾਰਿਆਂ ਨੂੰ ਅੱਗੇ ਖੜ੍ਹੇ ਹੁੰਦੇ ਆ। ਧੰਨਵਾਦ। ਬਾਈ ਜੀ ਦੇ ਵਿਚਾਰ ਤੁਸੀਂ ਸੁਣ ਲਏ ਸੀਗੇ, ਅਗਰ ਆਪਣੇ ਕੋਲ ਸੰਦ ਹੈਗੇ ਤਾਂ ਆਪਾਂ ਕਿਉਂ ਨਹੀਂ ਪੰਜਾਬ ਲਈ ਖੜੀਏ ਬਾਈ। ਤਾਂ ਬਾਈ ਜੀ ਤੁਸੀਂ ਸਾਰਾ ਦੇਖਿਆ, ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀਗਾ ਪੂਰਾ ਘੁਮਾਇਆ ਇੱਥੇ, ਪੂਰਾ ਦੱਸਿਆ ਸੀਗਾ ਕੀ ਨੁਕਸਾਨ ਸੀਗਾ ਕੀ ਹੋਇਆ, ਅਤੇ ਹੁਣ ਆਪਾਂ ਜਾਵਾਂਗੇ ਕਿਸੇ ਜ਼ਰੂਰੀ ਕੰਮ ਲਈ। ਇਹਦੋਂ ਬਾਅਦ ਵਾਲਾ ਐਪੀਸੋਡ ਦੇਖਣਾ ਨਹੀਂ ਭੁੱਲਣਾ ਬਾਈ ਜੀ। ਸਿੱਧਾ ਸਿੱਧੂ ਬਾਈ ਦੀ ਹਵੇਲੀ 'ਚ ਬਹੁਤ ਕੁਝ ਦੱਸਾਂਗੇ ਬਾਈ। ਬੜੀ ਦੇਰ ਤੋਂ ਸੋਚੀ ਬੈਠੇ ਸੀਗੇ ਅਤੇ ਬੜੀ ਦੇਰ ਤੋਂ ਅੰਦਰ ਦੱਬੀਆਂ ਹੋਈਆਂ ਸੀਗੀਆਂ। ਅਗਲਾ ਵਲੌਗ ਜ਼ਰੂਰ ਦੇਖਣਾ ਬਾਈ, ਹਮੇਸ਼ਾ ਇੱਦਾਂ ਹੀ ਪਿਆਰ ਦਿੰਦੇ ਰਹਿਣਾ। ਥੈਂਕਸ ਫਾਰ ਵਾਚਿੰਗ ਸਰਦਾਰ ਜੀ ਵਲੌਗ।